ਵੀ ਰਾਮ ਨੂੰ ਲਿਆਉਣ ਵਾਲੇ ਤੁਹਾਡੀ ਔਕਾਤ ਕੀ ਹੈ? ਰਾਮ ਤੁਹਾਡੇ ਜਿਉਣ ਤੋਂ ਪਹਿਲੇ ਵੀ ਰਾਮ ਸੀ, ਤੁਹਾਡੇ ਮਰਨ ਤੋਂ ਬਾਅਦ ਵੀ ਸ਼੍ਰੀ ਰਾਮ ਰਹਿਣਗੇ, ਠੀਕ ਹੈ? ਤੁਹਾਡੀ ਕੀ ਔਕਾਤ ਹੈ? ਤੁਹਾਡੇ ਲਿਰਿਕਸ ਹੋਣੇ ਚਾਹੀਦੇ ਸਨ ਜੋ ਰਾਮ ਕੇ ਸੇਵਕ ਹੈ ਹਮ ਉਨਕੋ ਲਾਏ, ਅਤੇ ਉਹ ਜਿਹੜੀ ਮੰਨਤ ਹੈਗੀ ਹੈ ਉਹ ਇੱਕ ਹਿੰਦੂ ਜਦ ਜਾਗਰਣ ਕਰੇਗਾ ਤਾਂ ਹੀ ਉਹ ਪੂਰੀ ਹੋਏਗੀ। ਅਤੇ ਮੈਂ ਤਾਂ ਕਹਾਂਗਾ ਕਿ ਅਗਰ ਸਨਾਤਨੀ ਜਾਗ ਗਏ ਔਰ ਉਹਨਾਂ ਨੇ ਸਾਰੇ ਜਿਹੜੇ ਸਿੰਗਰਸ ਦੇ ਬ੍ਰੈਥਲਾਈਜ਼ਰ ਕਰਵਾਉਣੇ ਸ਼ੁਰੂ ਕਰ ਦਿੱਤੇ ਅਤੇ ਉਹਨਾਂ ਦੇ ਬੋਡੀ ਦਾ ਚੈੱਕਅਪ ਸ਼ੁਰੂ ਕਰਾਇਆ ਕਿ ਇਹਨਾਂ ਨੇ ਮੀਟ ਮੁਰਗਾ ਖਾਂਦੇ ਕਿ ਨਹੀਂ ਖਾਂਦੇ, ਇਹ ਧਰਮ ਇੱਥੋਂ ਵਿਲੁਪਤ ਹੋ ਜਾਏਗਾ। ਹੁਣ ਤੱਕ ਦੇਖੀਏ ਤਾਂ ਜਿਵੇਂ ਮਾਸਟਰ ਸਲੀਮ ਹੋਰ ਆਉਂਦੇ ਜਾਂ ਬਾਕੀ ਵੀ ਕਹਿ ਲਈਏ, ਚਲੋ ਖਾਨਾਂ ਦੀ ਜੇ ਗੱਲ ਕਰ ਲਈਏ, ਲੋਕ ਜਾਗਰਣਾਂ ਦੇ ਵਿੱਚ ਸਪੈਸ਼ਲੀ ਸੁਣ ਜਾਂਦੇ ਰਹੇ ਨੇਗੇ, ਜੇ ਕਹੀਏ ਹਿੰਦੂ ਕਮਿਊਨਿਟੀ ਉਹਨਾਂ ਨੂੰ ਬੜਾ ਇਨਵਾਈਟ ਕਰਦੀ ਆ, ਹੁਣ ਵੀ ਹੋ ਸਕਦਾ ਕਿਸੇ ਜਗ੍ਹਾ 'ਤੇ ਉਹਨਾਂ ਦਾ ਬੋਰਡ ਲੱਗਿਆ ਹੋਇਆ ਹੋਵੇ, ਪਰ ਨਾਲ ਗੱਲ ਇਹ ਹੈ ਵੀ ਜੇ ਤੁਸੀਂ ਪ੍ਰੋਫਾਈਲ ਚੈੱਕ ਕਰੋ ਤਾਂ ਸਰੀਨ ਸਾਹਿਬ ਨਾਲ ਬੈਠੇ ਅਤੇ ਉਹ ਕਹਿੰਦੇ ਵੀ ਇਹ ਬਹੁਤ ਅੱਛੇ ਗਾਇਕ ਹੀ ਇਹੀ ਨੇਗੇ। ਬਲੀਆ ਖਾਟੂ ਨਰੇਸ਼ ਕੀ ਜੈ, ਜੈਕਾਰਾ ਸ਼ੇਰਾਵਾਲੀ ਦਾ ਬੋਲ ਸਾਚੇ ਦਰਬਾਰ ਕੀ ਜੈ। ਇਹ ਕਨਈਆ ਮਿੱਤਲ ਹੋਰਾਂ ਨੂੰ ਵੀ ਕਿੱਥੇ ਨਾ ਕਿੱਥੇ ਇਸਤੇਮਾਲ ਕੀਤਾ ਜਾ ਰਿਹਾ ਹੋਊਗਾ। ਮੈਂ ਵੀ ਕਹਤਾ ਹੂੰ ਆਜ ਕੇ ਬਾਅਦ ਮੈਂ ਸਿਰਫ ਵਹੀ ਜਾਊਂਗਾ ਜਹਾਂ ਮੇਰੇ ਆਗੇ ਪੀਛੇ ਗਾਣੇ ਵਾਲੇ ਸਿਰਫ ਸਨਾਤਨੀ ਹੋ ਕੇ, ਅਗਰ ਮੁਸਲਮਾਨ ਹੁਆ ਤਾਂ ਮੈਂ ਵੀ ਨਹੀਂ ਜਾਊਂਗਾ। ਹਿੰਦੁਸਤਾਨ ਦੇ ਅੰਦਰ ਸਾਡੇ ਜਿਹੜੇ ਰਹਿਬਰ ਹੋਏ ਨੇ ਉਹਨਾਂ ਨੇ ਕਦੀ ਸੰਕੀਰਨ ਸੋਚ ਦਾ ਐਸਾ ਪ੍ਰਗਟਾਵਾ ਕੀਤਾ ਹੀ ਨਹੀਂ। ਗੁਰੂ ਨਾਨਕ ਦੇਵ ਜੀ ਦੇ ਜਿਹੜੇ ਗੀਤਕਾਰ ਸਨ ਕੌਣ ਸਨ? ਬਾਲਾ ਮਰਦਾਨਾ ਸਨ। ਕਈ ਸਿੱਖ ਹੈਗੇ ਨੇ ਜਿਹੜੇ ਜਗਰਾਤੇ ਕਰਦੇ ਨੇ, ਇਹ ਸਿਰਫ ਕੰਟਰੋਵਰਸੀ ਕ੍ਰੀਏਟ ਕਰਨ ਦੀ ਇੱਕ ਪੋਲਿਸੀ ਹੈ। ਮੈਂ ਤਾਂ ਫਿਰ ਮਿੱਤੋਂ ਨੂੰ ਕਹਾਂਗਾ ਤੂੰ ਸਾਈਕਲ ਚਲਾਇਆ ਕਰ, ਤੇਰਾ ਪੇਟ ਵੀ ਕੱਟੂਗਾ। ਔਰ ਦੂਜਾ ਕੀ ਕਹਿੰਦੇ ਨੇ, ਕਿਉਂਕਿ ਤੇਲ ਆਉਂਦਾ ਸਾਰਾ ਮੁਸਲਮਾਨੀ ਕੰਟਰੀਆਂ ਤੋਂ, ਉਹ ਵੀ ਨਾ ਲਓ। ਅਤੇ ਜਦ ਬੰਦੇ ਨੂੰ ਰੋਟੀ ਤੋਂ ਜ਼ਰੂਰਤ ਮਿਲ ਜਾਵੇ ਨਾ, ਰੋਟੀ ਤੋਂ ਜ਼ਿਆਦਾ ਜ਼ਰੂਰਤ ਤੋਂ ਜ਼ਿਆਦਾ ਮਿਲ ਜਾਏ, ਅਤੇ ਫਿਰ ਉਹ ਸੋਚਦਾ ਕਿ ਬਈ ਹੁਣ ਮੇਰੇ ਤੋਂ ਉੱਤੇ ਕੋਈ ਨਹੀਂ ਹੈਗਾ। ਇਹ ਇਹਨਾਂ ਨੂੰ ਕੋਈ ਪੁੱਛਦਾ ਨਹੀਂ ਸੀ। ਹੁਣ ਇੱਕ ਇਹਨੇ ਜਿਹੜਾ ਤੁਸੀਂ ਕਹਿ ਰਹੇ ਹੋ ਕੋਈ ਮਿੱਤਲ ਹੈਗਾ, ਉਹਨੇ ਜਿਹੜਾ ਲਿਖਿਆ ਵੀ ਹਮ ਰਾਮ ਕੋ ਲਾਏ ਹੈ, ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਗੇ। ਇਹ ਪਤਾ ਲੱਗਦਾ ਕਿ ਪੋਲੀਟੀਸਾਈਜ਼ ਕਰਨ ਦੀ ਸਾਰੀ ਜੁਗਾੜ ਹੈਗਾ। ਸਤਿ ਸ਼੍ਰੀ ਅਕਾਲ ਜੀ। ਕਈ ਦਿਨ ਤੋਂ ਜੇ ਦੇਖੀਏ ਇੱਕ ਬੜੀ ਕੰਟਰੋਵਰਸੀ ਸੋਸ਼ਲ ਮੀਡੀਆ 'ਤੇ ਛਾਈ ਹੋਈ ਹੈ। ਹੁਣ ਪਹਿਲਾਂ ਵਾਲੇ ਦੌਰ 'ਚ ਅਸੀਂ ਦੇਖਿਆ ਸੀਗਾ ਵਿੱਕੀ ਥੋਮਸ ਨੂੰ ਲੈ ਕੇ ਕਈ ਦਿਨ ਚਰਚਾ ਚੱਲਦੀ ਰਹੀ, ਉਦੋਂ ਬਾਅਦ ਦੇ ਵਿੱਚ ਹੁਣ ਇੱਕ ਚਰਚਾ ਚੱਲ ਰਹੀ ਆ ਮਾਸਟਰ ਸਲੀਮ ਨੂੰ ਲੈ ਕੇ। ਮਾਸਟਰ ਸਲੀਮ ਜੇ ਕਹੀਏ ਗਾਇਕੀ ਨੂੰ ਲੈ ਕੇ ਕੋਈ ਸਵਾਲ ਹੀ ਨਹੀਂ, ਕਿਉਂਕਿ ਬੜੇ ਦਿੱਗਜ ਗਾਇਕ ਨੇ। ਅਤੇ ਦੂਜੇ ਪਾਸੇ ਇੱਕ ਧਾਰਮਿਕ ਗਾਇਕਵਾਨ ਨੇਗੇ, ਉਹ ਇਹ ਗੱਲ ਕਹਿੰਦੇ ਨੇ ਉਹਨਾਂ ਮਾਸਟਰ ਸਲੀਮ ਨੂੰ ਟੱਚ ਕਰਦੇ ਹੋਏ ਕਿ ਤੁਸੀਂ ਦੇਖੋ ਜਿੱਥੇ ਪੰਜਾਬ ਦੀ ਜੇ ਗੱਲ ਕਰੀਏ, ਕਹਿੰਦੇ ਜਾਗਰਣ ਹੁੰਦਾ ਪਹਿਲੇ ਨੰਬਰ 'ਤੇ ਆਹ ਖਾਨ, ਦੂਜੇ 'ਤੇ ਉਹ ਖਾਨ, ਤੀਸਰੇ 'ਤੇ ਫਲਾਣਾ ਖਾਨ, ਚੌਥੇ 'ਤੇ ਫਲਾਣਾ ਖਾਨ। ਉਹ ਕਹਿੰਦੇ ਜਿਹਦਾ ਜਾਗਰਣ ਕਰ ਰਿਹਾ ਜਾਂ ਜਿਹੜਾ ਕੋਈ ਧਾਰਮਿਕ ਗੱਲ ਕਰ ਰਿਹਾ ਉਹਦੇ ਦਿਲ 'ਚ ਉਹ ਹੈ ਜਾਂ ਨਹੀਂ। ਯਾਨੀ ਕਿ ਸਿੱਧਾ ਮੈਸੇਜ ਇੱਕ ਤੌਰ 'ਤੇ ਸੀ ਕਿ ਮੁਸਲਿਮ ਹੈਗੇ ਮਾਸਟਰ ਸਲੀਮ ਤਾਂ ਕੀ ਜਗਰਾਤਾ ਕਰਾਉਣਾ ਉਹ ਤੋਂ ਸਹੀ ਹੈ। ਇਸ ਨੂੰ ਲੈ ਕੇ ਲੋਕਾਂ ਨੇ ਆਪਣੀਆਂ ਰਾਇਵਾਂ ਸ਼ੁਰੂ ਕਰਤੀਆਂ। ਹੁਣ ਗੱਲ ਇਹ ਕਿ ਰੱਬ ਦਾ ਨਾਂ ਰੱਬ ਨੇ ਕਿਸੇ ਨੂੰ ਨਹੀਂ ਵੰਡਿਆ। ਮੈਸੇਜ ਜਿੰਨੇ ਵੀ ਤੁਸੀਂ ਸ਼ਾਸਤਰ ਦੇਖ ਲਈਏ, ਗ੍ਰੰਥ ਦੇਖ ਲਈਏ ਜਾਂ ਸਾਡੇ ਵਿਦਵਾਨ ਨੇ ਜਿਹੜੇ ਦਿੰਦੇ ਨੇ, ਪਰ ਅਜਿਹੇ ਸਮਿਆਂ 'ਤੇ ਆ ਕੇ ਅਜਿਹੀ ਗੱਲ ਕਿਉਂ ਹੁੰਦੀ ਆ? ਸਾਡੇ ਨਾਲ ਰਾਜ ਜੀ ਨੇ, ਉਹਨਾਂ ਨਾਲ ਕਰਾਂਗੇ। ਰਾਜ ਜੀ ਕੀ ਲੱਗਦਾ ਹੈ ਸਾਡੇ ਗੁਰੂ ਸਾਹਿਬਾਨ ਨੇ ਜਿਹੜੇ ਆਪਾਂ ਬਿਲਕੁਲ ਉਹਨਾਂ ਤੋਂ ਉਲਟ ਚੱਲਦੇ ਹਾਂ, ਉਹਨਾਂ ਨੇ ਤਾਂ ਮਾਨਵਤਾ ਦਾ ਸੰਦੇਸ਼ ਇੱਕ ਦਿੱਤਾ। ਇਹ ਵੀ ਗੱਲ ਬਹੁਤ ਕਿਤਾਬਾਂ ਨੇ ਲਿਖਤੀ, ਕਹਿੰਦੇ ਵੀ ਰੱਬ ਦੇ ਰੂਪ ਅਨੇਕ, ਰੱਬ ਇੱਕੋ ਹੀ ਆ, ਐਸੀ ਕਿਉਂ ਮੰਨਣ ਨੂੰ ਤਿਆਰ ਹੈ ਜੀ? ਗੱਲ ਸੁਮਿਤ ਜੀ, ਗੱਲ ਇੱਥੋਂ ਸ਼ੁਰੂ ਹੁੰਦੀ ਹੈ ਕਿ ਜਦ ਬੰਦੇ ਕੋਲ ਰੋਟੀ ਨਹੀਂ ਹੁੰਦੀ ਉਹ ਰੋਟੀ ਭਾਲਦਾ, ਅਤੇ ਜਦ ਬੰਦੇ ਨੂੰ ਰੋਟੀ ਤੋਂ ਜ਼ਰੂਰਤ ਮਿਲ ਜਾਵੇ ਨਾ, ਰੋਟੀ ਤੋਂ ਜ਼ਿਆਦਾ ਜ਼ਰੂਰਤ ਤੋਂ ਜ਼ਿਆਦਾ ਮਿਲ ਜਾਏ, ਅਤੇ ਫਿਰ ਉਹ ਸੋਚਦਾ ਕਿ ਬਈ ਹੁਣ ਮੇਰੇ ਤੋਂ ਉੱਤੇ ਕੋਈ ਨਹੀਂ ਹੈਗਾ। ਇਹ ਇਹਨਾਂ ਨੂੰ ਕੋਈ ਪੁੱਛਦਾ ਨਹੀਂ ਸੀ। ਹੁਣ ਇੱਕ ਇਹਨੇ ਜਿਹੜਾ ਤੁਸੀਂ ਕਹਿ ਰਹੇ ਹੋ ਕੋਈ ਮਿੱਤਲ ਹੈਗਾ, ਉਹਨੇ ਜਿਹੜਾ ਲਿਖਿਆ ਵੀ ਹਮ ਰਾਮ ਕੋ ਲਾਏ ਹੈ, ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਗੇ। ਇਹ ਪਤਾ ਲੱਗਦਾ ਕਿ ਪੋਲੀਟੀਸਾਈਜ਼ ਕਰਨ ਦੀ ਸਾਰੀ ਜੁਗਾੜ ਹੈਗਾ। ਬੰਦਾ ਪੁੱਛੇ ਜਿਹੜੇ ਤੂੰ ਲਿਰਿਕਸ ਲਿਖੇ ਔਰ ਜਿਹੜੇ ਉਹਨੂੰ ਚਾਰੇ ਨੇ, ਮੈਂ ਤੇ ਉਹਨਾਂ ਤੇ ਕੁਐਸਚਨ ਚੁੱਕਾਂਗਾ। ਉਹ ਤਾਂ ਬੜਾ ਮਸ਼ਹੂਰ ਹੋਇਆ ਸੀ ਯੂਪੀ ਦੇ ਵਿੱਚ, ਕਹਿੰਦੇ ਯੂਪੀ ਨੂੰ ਯੋਗੀ ਵਾਸਤੇ ਵੀ ਰਾਮ ਨੂੰ ਲਿਆਉਣ ਵਾਲੇ ਤੁਹਾਡੀ ਔਕਾਤ ਕੀ ਹੈ? ਰਾਮ ਤੁਹਾਡੇ ਜਿਉਣ ਤੋਂ ਪਹਿਲੇ ਵੀ ਰਾਮ ਸੀ, ਤੁਹਾਡੇ ਮਰਨ ਤੋਂ ਬਾਅਦ ਵੀ ਸ਼੍ਰੀ ਰਾਮ ਰਹਿਣਗੇ, ਠੀਕ ਹੈ? ਤੁਹਾਡੀ ਕੀ ਔਕਾਤ ਹੈ? ਤੁਹਾਡੇ ਲਿਰਿਕਸ ਹੋਣੇ ਚਾਹੀਦੇ ਸਨ ਜੋ ਰਾਮ ਕੇ ਸੇਵਕ ਹੈ ਹਮ ਉਨਕੋ ਲਾਏਂਗੇ। ਭਾਵੇਂ ਮੋਦੀ ਨੇ ਭਾਵੇਂ ਯੋਗੀ ਆ, ਕਿ ਉਹ ਰਾਮ ਤੋਂ ਵੱਡੇ ਹੋ ਗਏ। ਹਾਂਜੀ, ਕਹਿਣ ਦਾ ਮਤਲਬ ਹੈ ਕਿ ਇੱਕ ਸਮਾਜਿਕ ਤੌਰ ਦੇ ਉੱਤੇ ਕੋਰਟ ਤੋਂ ਫੈਸਲਾ ਆਇਆ, ਬਹੁਤ ਚੰਗੀ ਗੱਲ ਹੈ, ਪਰ ਕੀ ਰਾਮ ਜੀ ਦੀ ਆਰਾਧਨਾ ਅਯੋਧਿਆ ਜਾ ਕੇ ਹੀ ਹੋ ਸਕਦੀ ਹੈ? ਉਹ ਤਾਂ ਹਰ ਜਗ੍ਹਾ ਹੀ ਹੋਏਗੀ। ਤੁਸੀਂ ਰਾਮ ਰਾਜਿਆਂ ਦੀ ਗੱਲ ਕਰਦੇ ਹੋ, ਅਸੀਂ ਇੱਕ ਗੱਲ ਜ਼ਰੂਰ ਹਮੇਸ਼ਾ ਕਹਿਣਾ ਚਾਹੁੰਦੇ ਹਾਂ ਵੀ ਰਾਮ ਵਰਗੀ ਤੁਹਾਡੇ ਅੰਦਰ ਕਿਹੜੀ ਗੱਲ ਹੈ? ਉਹ ਤਾਂ ਕੋਈ ਗੱਲ ਨਹੀਂ ਹੈ। ਤੁਸੀਂ ਤਾਂ ਇਹ ਜਿਹੜੇ ਸਟੇਟਮੈਂਟਸ ਦੇ ਕੇ ਵਿਤਕਰੇ ਪੈਦਾ ਕਰ ਰਹੇ ਹੋ।
ਤੁਸੀਂ ਕਹਿੰਦੇ ਹੋ ਵੀ ਸਨਾਤਨੀ ਨੇ ਇੱਕ ਮੰਨਤ ਮੰਗੀ ਤੇ ਉਹ ਜਿਹੜੀ ਮੰਨਤ ਹੈਗੀ ਹੈ ਉਹ ਇੱਕ ਹਿੰਦੂ ਜਦ ਜਾਗਰਣ ਕਰੇਗਾ ਤਾਂ ਹੀ ਉਹ ਪੂਰੀ ਹੋਏਗੀ। ਤੇ ਮੈਂ ਤੇ ਕਵਾਂਗਾ ਕਿ ਅਗਰ ਸਨਾਤਨੀ ਜਾਗ ਗਏ ਔਰ ਉਹਨਾਂ ਨੇ ਸਾਰੇ ਜਿਹੜੇ ਸਿੰਗਰਸ ਦੇ ਬ੍ਰੈਥਲਾਈਜ਼ਰ ਕਰਵਾਉਣੇ ਸ਼ੁਰੂ ਕਰ ਦਿੱਤੇ ਤੇ ਉਹਨਾਂ ਦੇ ਬੋਡੀ ਦਾ ਚੈੱਕਅਪ ਸ਼ੁਰੂ ਕਰਾਇਆ ਕਿ ਇਹਨਾਂ ਨੇ ਮੀਟ ਮੁਰਗਾ ਖਾਂਦੇ ਕਿ ਨਹੀਂ ਖਾਂਦੇ, ਇਹ ਧਰਮ ਇੱਥੋਂ ਵਿਲੁਪਤ ਹੋ ਜਾਏਗਾ, ਨਾ ਤੁਹਾਨੂੰ ਪਾਠੀ ਮਿਲਣਗੇ ਅਤੇ ਨਾ ਹੀ ਤੁਹਾਨੂੰ ਕੀ ਕਹਿੰਦੇ ਨੇ ਮਿਲਣਗੇ ਇੱਥੇ ਜਗਰਾਤੇ ਕਰਨ ਵਾਲੇ। ਅਤੇ ਇਹ ਜਿਹੜੀ ਗੱਲ ਹੈ ਬਿਲਕੁਲ ਬੇਕਾਰ ਦੀ ਹੈ, ਫਾਲਤੂ ਦੀ ਕੰਟਰੋਵਰਸੀ ਕ੍ਰੀਏਟ ਕਰਕੇ। ਜਿਹੜਾ ਮਿੱਤਲ ਹੈ ਇਹਨੂੰ ਤਾਂ ਮੈਂ ਹਮੇਸ਼ਾ ਹੀ ਦੇਖਣਾ ਇਹ ਮੰਚ ਦੇ ਉੱਤੇ, ਕਿਸੇ ਕਿਸੇ ਕਾਂਗਰਸ MLA ਨੂੰ ਵੀ ਇਹਨੇ BJP ਜੁਆਇਨ ਕਰਾਈ ਸੀ। ਅੱਛਾ, ਠੀਕ ਹੈ ਜੀ। ਅਤੇ ਉਹਦੇ ਵਿੱਚ ਕੀ ਹੈਗਾ ਸੀ ਕਿ ਇਹ ਬੰਦਾ ਕਿੱਥੇ ਨਾ ਕਿੱਥੇ ਹੁਣ ਜਦ ਇਹਦੇ ਕੋਲ ਪੈਸਾ ਆ ਗਿਆ, ਇਹਦਾ ਪੇਟ ਭਰ ਗਿਆ, ਤੁਸੀਂ ਪੇਟ ਵੀ ਦੇਖਿਆ ਹੋਣਾ ਵੀ ਕਿੰਨਾ ਭਰ ਗਿਆ, ਅਤੇ ਉਹ ਹੁਣ ਰਾਜਨੀਤੀ ਵੱਲ ਜਾਣਾ ਚਾਹੁੰਦਾ। ਉਹ ਰਾਜਨੀਤਿਕ ਜਿਹੜੀ ਭੁੱਖ ਹੈ ਉਹ ਇਹੋ ਜਿਹੇ ਹੀ ਕਢਵਾ ਰਹੀ ਹੈ। ਮੈਂ ਮਿੱਤਲ ਨੂੰ ਸਮਝਾਉਣਾ ਚਾਹੁੰਦਾ ਵੀ ਤੂੰ ਤਾਂ ਹਾਲੇ ਕਿਸੇ ਗਿਣਤੀ 'ਚ ਨਹੀਂ ਸੀ, ਜਿਹੜੀ ਪੰਜਾਬ ਦੀ ਸ਼ਾਨ, ਪੰਜਾਬ ਦਾ ਮਾਨ ਸੀ ਗੁਰਦਾਸ ਮਾਨ, ਉਹ ਜਦ ਸਿੰਗਰ ਤੋਂ ਹਟ ਕੇ ਟੀਚਰ ਬਣਿਆ ਤਾਂ ਖਤਮ ਹੀ ਹੋ ਗਿਆ। ਹੁਣ ਗੁਰਦਾਸ ਮਾਨ ਜੀ ਕਿਤੇ ਢੱਡਰੀਆਂ ਵਾਲੇ ਦੇ ਪੈਰੀ ਹੱਥ ਲਾ ਰਹੇ ਨੇ ਜਾਂ ਕਿਸੇ ਹੋਰ ਦੇ ਲਗਾ ਰਹੇ ਨੇ, ਕੀ ਗੁਰਦਾਸ ਮਾਨ ਦੀ ਸ਼ਖਸੀਅਤ ਸੀ ਇਹ ਵਾਲੀ? ਲੇਕਿਨ ਕਿੱਥੇ ਨਾ ਕਿੱਥੇ ਆਪਣੇ ਆਪ ਨੂੰ ਇਹ ਬੰਦੇ ਆਪਣਾ ਜਦ ਦੇਖਦੇ ਨੇ ਕਿ ਸਿੰਗਰ ਕਰੀਅਰ ਖਤਮ ਹੋ ਰਿਹਾ ਜਾਂ ਅਸੀਂ ਚਿੰਗਰ ਦੀ ਚੜ੍ਹਾਈ 'ਚ ਹੈਗੇ ਹਾਂ, ਅਤੇ ਕਿੱਥੇ ਨਾ ਕਿੱਥੇ ਇਸ ਟਾਈਮ BJP ਨੂੰ ਟਿਕਟ, BJP ਨੂੰ ਸੀਟ ਨਾਲ ਮਤਲਬ ਹੁੰਦਾ, ਉਹਦੇ ਉੱਤੇ ਕਿਸੇ ਵੀ ਭਾਂਡ ਨੂੰ ਖੜਾ ਕਰਕੇ ਵੀ ਉਹ ਸੀਟ ਜਿੱਤਣਾ ਚਾਹੁੰਦੇ ਨੇ। ਜਿਵੇਂ ਕਿ ਗੁਰਦਾਸਪੁਰ ਦਾ ਹਾਲ ਹੋਇਆ ਵੀ ਸੰਨੀ ਦਿਓਲ ਉੱਥੋਂ ਕੀ ਕਹਿੰਦੇ ਨੇ ਜਿੱਤ ਗਿਆ, ਉਸ ਤੋਂ ਵਿਚਾਰੇ ਗੁਰਦਾਸਪੁਰ ਵਾਲੇ ਬੋਰਡ ਲਾ ਕੇ ਫਿਰਦੇ ਫਿਰਦੇ ਨੇ, ਅਤੇ ਇਹ ਚਾਹੁੰਦੇ ਨੇ ਕਿ ਵੀ ਕਿਸੇ ਤਰੀਕੇ ਅੱਜ ਸਾਡੀ ਜਿਹੜੀ ਇਹ ਲਾਈਮ ਲਾਈਟ 'ਚ ਅਸੀਂ ਆਏ ਹਾਂ, ਆਪਾਂ ਇਹ ਮੁਸਲਿਮ ਵਿਰੋਧੀ ਗੱਲ ਕਰਕੇ ਅਸੀਂ BJP ਨੂੰ ਖੁਸ਼ ਕਰ ਲਈਏ ਅਤੇ ਔਰ BJP ਤੋਂ ਟਿਕਟ ਪਾ ਲਈਏ। ਲੇਕਿਨ ਇਹਨ ਬੇਵਕੂਫਾਂ ਨੂੰ ਇਹ ਨਹੀਂ ਪਤਾ ਕਿ ਤੁਹਾਡੇ ਇਹ ਮੈਸੇਜ ਦੇ ਨਾਲ ਜਿਹੜੇ ਕੁਛ ਲੋਕ ਤੁਹਾਨੂੰ ਚੰਗੇ ਤਰੀਕੇ ਐਪਰੀਸ਼ੀਏਟ ਕਰਦੇ ਨੇ, ਤੁਹਾਡੀ ਗੱਲ ਸੁਣਦੇ ਨੇ, ਉਹਨਾਂ ਦੇ ਅੰਦਰ ਕਿੰਨਾ ਵੱਡਾ ਵਿਤਕਰਾ ਪੈਦਾ ਹੋ ਰਿਹਾ, ਸਮਾਜ ਕਿਹੜੇ ਦੌਰਾਹੇ 'ਤੇ ਆ ਕੇ ਖੜਾ ਹੋ ਗਿਆ। ਪਰ ਇਹਦੇ 'ਚ ਹੁਣ ਤੱਕ ਦੇਖੀਏ ਤਾਂ ਜਿਵੇਂ ਮਾਸਟਰ ਸਲੀਮ ਹੋਰ ਆਉਂਦੇ ਜਾਂ ਬਾਕੀ ਵੀ ਕਹਿ ਲਈਏ, ਚਲੋ ਖਾਨਾਂ ਦੀ ਜੇ ਗੱਲ ਕਰ ਲਈਏ, ਲੋਕ ਜਾਗਰਣਾਂ ਦੇ ਵਿੱਚ ਸਪੈਸ਼ਲੀ ਸੁਣ ਜਾਂਦੇ ਰਹੇ ਨੇਗੇ, ਜੇ ਕਹੀਏ ਹਿੰਦੂ ਕਮਿਊਨਿਟੀ ਉਹਨਾਂ ਨੂੰ ਬੜਾ ਇਨਵਾਈਟ ਕਰਦੀ ਆ, ਹੁਣ ਵੀ ਹੋ ਸਕਦਾ ਕਿਸੇ ਜਗ੍ਹਾ 'ਤੇ ਉਹਨਾਂ ਦਾ ਬੋਰਡ ਲੱਗਿਆ ਹੋਇਆ ਹੋਵੇ। ਦੂਜੇ ਪਾਸੇ ਇਹ ਗੱਲ ਹੈ ਵੀ ਠੀਕ ਹੈ ਇਹਨਾਂ ਦਾ ਹੋ ਸਕਦਾ ਮਿੱਤਲ ਸਾਹਿਬ ਦਾ ਕਿ ਇਹਨਾਂ ਨੂੰ ਲੱਗਿਆ ਹੋਵੇ ਵੀ ਇਹ ਗੱਲ ਠੀਕ ਨਹੀਂ ਹੈਗੀ, ਪਰ ਨਾਲ ਗੱਲ ਇਹ ਹੈ ਵੀ ਜੇ ਤੁਸੀਂ ਪ੍ਰੋਫਾਈਲ ਚੈੱਕ ਕਰੋ ਤਾਂ ਸਰੀਨ ਸਾਹਿਬ ਨਾਲ ਬੈਠੇ ਅਤੇ ਉਹ ਕਹਿੰਦੇ ਵੀ ਇਹ ਬਹੁਤ ਅੱਛੇ ਗਾਇਕ ਹੀ ਇਹੀ ਨੇਗੇ। ਗੱਲ ਕੀ ਹੈਗੀ ਹੈ ਇਹ ਅੱਜ ਕੱਲ੍ਹ ਨਾ ਲੋਕਾਂ ਨੂੰ ਸ਼ੌਂਕ ਹੋ ਗਿਆ ਵੀ ਨੈਗੇਟਿਵ ਕੰਟਰੋਵਰਸੀ ਕ੍ਰੀਏਟ ਕਰਦੇ ਨੇ ਆਪਣੇ ਆਪ ਨੂੰ ਲਾਈਮ ਲਾਈਟ 'ਚ ਰੱਖਣ ਵਾਲੇ। ਹਿੰਦੂ ਧਰਮ ਬਹੁਤ ਵੱਡਾ ਧਰਮ ਹੈ ਔਰ ਇਹਦਾ ਜਿਹੜਾ ਸੋਚ ਹੈ ਉਹ ਕੋਈ ਸੰਕੀਰਣ ਸੋਚ ਨਹੀਂ ਹੈ। ਸੰਕੀਰਣ ਸੋਚ ਇਸ ਵਾਸਤੇ ਉਹ ਮੁਸਲਮਾਨ ਨੂੰ ਵੀ ਬੁਲਾਉਂਦੇ ਨੇ ਔਰ ਸਾਡੇ ਅੰਦਰ ਕਿੱਥੇ ਇਸ ਹਿੰਦੁਸਤਾਨ ਦੇ ਅੰਦਰ ਸਾਡੇ ਜਿਹੜੇ ਰਹਿਬਰ ਹੋਏ ਨੇ ਉਹਨਾਂ ਨੇ ਕਦੀ ਸੰਕੀਰਣ ਸੋਚ ਦਾ ਐਸਾ ਪ੍ਰਗਟਾਵਾ ਕੀਤਾ ਹੀ ਨਹੀਂ। ਗੁਰੂ ਨਾਨਕ ਦੇਵ ਜੀ ਦੇ ਜਿਹੜੇ ਗੀਤਕਾਰ ਸਨ ਕੌਣ ਸਨ? ਬਾਲਾ ਮਰਦਾਨਾ ਸਨ। ਕਈ ਸਿੱਖ ਹੈਗੇ ਨੇ ਜਿਹੜੇ ਜਗਰਾਤੇ ਕਰਦੇ ਨੇ, ਇਹ ਸਿਰਫ ਕੰਟਰੋਵਰਸੀ ਕ੍ਰੀਏਟ ਕਰਨ ਦੀ ਇੱਕ ਪੋਲਿਸੀ ਹੈ ਔਰ ਮੈਂ ਇਹ ਚਾਹਾਂਗਾ ਕਿ ਸਾਡੇ ਲੋਕ ਇਸ ਚੀਜ਼ ਤੋਂ ਬਾਹਰ ਹਟਣ, ਕਿਉਂਕਿ ਇਹ ਖਾਲੀ ਇੱਕ ਜਗਰਾਤੇ ਦਾ ਮਸਲਾ ਨਹੀਂ ਹੈ, ਇਹ ਜਿਹੜਾ ਇਸ ਸਮਾਜ ਦੇ ਅੰਦਰ ਹਿੰਦੂ ਮੁਸਲਮਾਨ ਹੋ ਰਿਹਾ ਇਹ ਉਹ ਸਭ ਤੋਂ ਵੱਡੀ ਪ੍ਰੋਬਲਮ ਹੈ। ਇੱਕ UP ਦਾ ਤੁਸੀਂ ਦੇਖਿਆ ਹੋਣਾ ਅੱਜ ਕੱਲ੍ਹ ਟੀਚਰ ਬੱਚੇ ਦੇ ਛਤਰ ਮਾਰੇ, ਇੱਕ ਮੈਂ ਹੁਣੇ ਨਿਊਜ਼ ਸੁਣ ਕੇ ਆਇਆ ਵਾਂ, ਉਹਦੇ ਅੰਦਰ ਕੀ ਹੈ ਕਿ ਬੱਚੇ ਨੇ ਬੋਰਡ 'ਤੇ ਜੈ ਸ਼੍ਰੀ ਰਾਮ ਲਿਖਤਾ ਅਤੇ ਮੁਸਲਮਾਨ ਟੀਚਰ ਨੇ ਕੁੱਟਤਾ। ਅਸੀਂ ਸਮਾਜ ਨੂੰ ਕਿਹੜੇ ਪਾਸੇ ਲੈ ਕੇ ਜਾ ਰਹੇ ਹਾਂ? ਅਸੀਂ ਇੱਕ ਤਰਫ਼ 'ਤੇ ਕਹਿੰਦੇ ਕਿ ਅਸੀਂ ਚਾਂਦ 'ਤੇ ਚੜ੍ਹ ਗਏ ਹਾਂ, ਦੂਜੀ ਤਰਫ ਅਸੀਂ ਖੱਡੇ 'ਚ ਵੜ ਗਏ ਹਾਂ, ਠੀਕ ਹੈ ਨਾ ਜੀ? ਅੱਜ ਅਗਰ ਇਹ ਸਾਡੀ ਗੱਲਾਂ ਬਾਹਰ ਵਰਲਡ 'ਚ ਕੋਈ ਸੁਣੇਗਾ ਤਾਂ ਉਹ ਕਹੇਗਾ ਕਿ ਵੀ ਸਿਵਿਲਾਈਜੇਸ਼ਨ ਅੱਗੇ ਵਧਾਉਣੀ ਹੈ ਕਿ ਸਿਵਿਲਾਈਜੇਸ਼ਨ 'ਚ ਪਿੱਛੇ ਜਾਣਾ? ਕਿਸੇ ਵੀ ਧਰਮ ਵਿੱਚ ਸੁਮਿਤ ਜੀ 100 ਵਿੱਚੋਂ 90% ਬੰਦੇ ਠੀਕ ਹੀ ਹੁੰਦੇ ਨੇ, 5-7-10% ਜਿਹੜੇ ਹੁੰਦੇ ਨੇ ਉਹ ਰੈਡੀਕਲ ਸੋਚ ਅਤੇ ਸ਼ਰਾਰਤੀ ਤੱਤਵ ਹੁੰਦੇ ਨੇ, ਉਹਨਾਂ ਨੇ ਧਰਮ ਦਾ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ, ਉਹਨਾਂ ਦਾ ਕੰਮ ਸਿਰਫ ਧਰਮ ਨੂੰ ਇਸਤੇਮਾਲ ਕਰਨਾ, ਠੀਕ ਹੈ ਨਾ ਜੀ? ਇਹ ਕਨ੍ਹੱਈਆ ਮਿੱਤਲ ਹੋਰਾਂ ਨੂੰ ਵੀ ਕਿੱਥੇ ਨਾ ਕਿੱਥੇ ਇਸਤੇਮਾਲ ਕੀਤਾ ਜਾ ਰਿਹਾ ਹੋਊਗਾ, ਜਾਂ ਇਹ ਇਸਤੇਮਾਲ ਆਪਣੇ ਆਪ ਵਿੱਚ ਆਪਣਾ ਹੋ ਰਹੇ ਨੇ, ਜਾਂ ਇਹ ਟਿਕਟ ਮੰਗਣ ਦੇ ਚੱਕਰ 'ਚ ਆਪਣੀ ਰਾਜਨੀਤੀ ਚਮਕਾਉਣ ਦੇ ਵਿੱਚ, ਕਿਉਂਕਿ ਇਲੈਕਸ਼ਨ ਵੀ ਨੇੜੇ ਆ ਰਹੇ ਨੇ, ਠੀਕ ਹੈ ਨਾ ਜੀ? ਜਾਂ ਹੋ ਸਕਦਾ ਕਿ ਇਹਨੂੰ ਜਗਰਾਤੇ ਘੱਟ ਪੈ ਰਹੇ ਹੋਣ, ਅਤੇ ਬਾਈ ਇੱਕੋ ਸ਼ਹਿਰ 'ਚ ਅਗਰ 10 ਜਗਰਾਤੇ ਨੇ ਤਾਂ ਕੀ ਕਨ੍ਹੱਈਆ ਮੁੱਤਲ 10 ਰੂਪ ਲੈ ਲਏਗਾ? ਉਹ ਹਿੰਦੂ ਗਾਇਕ ਉਹੋ ਜਿਹੇ ਹੋਣੇ ਵੀ ਤਾਂ ਚਾਹੀਦੇ ਨੇ ਜਿਹੜੇ ਕਿ ਮਾਤਾ ਦੇ ਭਜਨ ਵਿੱਚ ਉਹਦੀ ਲਿਵ ਵੀ ਲਗਵਾ ਸਕਣ। ਉਹ ਅਗਰ ਮਾਸਟਰ ਸਲੀਮ ਵਿੱਚ ਕਲਾ ਹੈ ਜਾਂ ਜੀ ਖਾਨ 'ਚ ਕਲਾ ਹੈ ਜਾਂ ਹੋਰ ਕਿਸੇ 'ਚ ਕਲਾ ਹੈਗੀ ਹੈ,
कि जिहड़ा उत्थे जगराता करके माता दे नाल उन्हां दे जोड़ सकता है उस वह आनंद दे सकता है तो की दिक्कत है। ਇਹਦੇ ਵਿੱਚ ਜੇ ਇੱਕ ਚੀਜ਼ ਦੇਖਦੇ ਹਾਂ ਆਪਾਂ ਆਮ ਤੌਰ 'ਤੇ ਜਦੋਂ ਜੇ ਕਹੀਏ ਕਿ ਅਜਿਹੇ ਲੋਕਾਂ ਦੀ ਗੱਲ ਕਰਦੇ ਹਾਂ ਤਾਂ ਇੱਕ ਕਈ ਛਵੀਆਂ ਬਣੀਆਂ ਹੋਈਆਂ ਨੇ। ਹੁਣ ਜੇ ਇਹਨਾਂ ਨੂੰ ਸਾਈਡ 'ਤੇ ਛੱਡ ਦਈਏ ਆਪਾਂ ਕਿ ਬਹੁਤ ਸਾਰੇ ਲੋਕ ਨੇ, ਹੋ ਸਕਦਾ ਤੁਸੀਂ ਵੀ ਸੋਸ਼ਲ ਮੀਡੀਆ 'ਤੇ ਜਾਓ, ਤੁਸੀਂ ਬਹੁਤ ਸੋਹਣੇ ਸੋਹਣੇ ਵਿਚਾਰ ਦੇਣੇ ਸ਼ੁਰੂ ਕਰ ਦਿਓ, ਲੋਕ ਤੁਹਾਡੇ ਫੈਨ ਹੋ ਜਾਂਦੇ ਨੇ, ਤੁਹਾਡੀ ਗੱਲ ਸੁਣਨ ਲੱਗ ਜਾਣਾ। ਜ਼ਿਆਦਾਤਰ ਲੋਕਾਂ ਨੂੰ ਜਦੋਂ ਕਿਸੇ ਨੂੰ ਪੁੱਛ ਰਹੀਏ ਵੀ ਇਹ ਬੰਦੇ ਬਾਰੇ ਵੀ ਤੁਸੀਂ ਕੀ ਕਹਿੰਦੇ ਹੋ, ਉਹ ਕਹਿੰਦੇ ਯਾਰ ਇਹ ਤਾਂ ਬੜਾ ਅੱਛਾ ਬੰਦਾ, ਇਹੋ ਜਿਹੀ ਗੱਲ ਕਰੀ ਸੀ, ਇਹ ਬੰਦਾ ਫਲਾਣੇ ਥਾਂ 'ਤੇ ਗਿਆ ਜੀ, ਇਹਨੇ ਪੈਸੇ ਨਹੀਂ ਲਏ ਹੈਗੇ ਉੱਥੇ। ਲੋਕਾਂ ਦੀ ਕਿਤੇ ਨਾ ਕਿਤੇ ਮਾਨਸਿਕਤਾ ਇਹ ਕਹਿੰਦੀ ਆ ਵੀ ਯਾਰ ਇਹ ਸ਼ਾਇਦ ਅਸਲ ਮਕਸਦ ਲਈ ਕੰਮ ਕਰ ਰਿਹਾ। ਲੱਗਦਾ ਵੀ ਕਿਤੇ ਨਾ ਕਿਤੇ ਉਸ ਤਰ੍ਹਾਂ ਦੇ ਲੋਕ ਅੱਜ ਵੀ ਮੌਜੂਦ ਹੈਗੇ ਨੇ ਜਿਹੜੇ ਬਿਨਾਂ ਕਿਸੇ ਲੋਭ ਲਾਲਚ ਦੇ ਕੋਈ ਚੰਗਾ ਸਿੱਖਿਆ ਜਾਂ ਕਿਤੇ ਚਾਰ ਪਏ ਛੱਡਿਆ ਆਉਂਦੇ ਹੋਣ। ਦੇਖੋ ਤੁਹਾਨੂੰ ਮੈਂ ਦੋ ਕੋਟ ਦੱਸਣਾ, ਇੱਕ ਤਾਂ ਸਾਡੀ ਪੰਜਾਬ ਦੀ ਕਹਾਵਤ ਹੈ ਰਾਹ ਪਏ ਜਾਣੀਏ ਅਤੇ ਵਾਹ ਪਏ ਜਾਣੀਏ, ਅਤੇ ਦੂਜਾ ਜਿਹੜਾ ਕੋਟ ਹੈਗਾ ਉਹ ਬੁੱਧ ਨੇ ਕਿਹਾ ਸੀ ਕਿ ਜਿੱਥੇ ਸੰਸਾਰ ਵਿੱਚ ਬਹੁਤ ਜ਼ਿਆਦਾ ਭੀੜ ਹੋਵੇ ਸਮਝੋ ਉੱਥੋਂ ਮੂਰਖ ਨੇ। ਸੰਸਾਰ ਵਿੱਚ ਕਦੀ ਸਿਆਣਿਆਂ ਦੀ ਭੀੜ ਹੋਈ ਨਹੀਂ ਔਰ ਸਿਆਣੇ ਮਨੁੱਖ ਕਦੀ ਭੀੜ ਵਿੱਚ ਹੁੰਦੇ ਨਹੀਂ, ਠੀਕ ਹੈ ਨਾ ਜੀ। ਇਹਦਾ ਮਤਲਬ ਕੀ ਹੋ ਗਿਆ ਕਿ ਜਦ ਤੱਕ ਅਸੀਂ ਕਿਸੇ ਬੰਦੇ ਨਾਲ ਮਿਲਣਾ ਵਰਤਣਾ ਨਹੀਂ ਰੱਖਦੇ ਜਾਂ ਉਹਦੇ ਨਾਲ ਲੰਬੀ ਗੱਲ ਨਹੀਂ ਕਰਦੇ ਜਾਂ ਉਹਦੇ ਨਾਲ ਕਿਸੇ ਤਰੀਕੇ ਦੀ ਡੀਲ ਨਹੀਂ ਕਰਦੇ, ਸਾਨੂੰ ਪਤਾ ਨਹੀਂ ਲੱਗਦਾ। ਥੋੜ੍ਹੀ ਦੇਰ ਲਈ ਐਕਟਿੰਗ ਤਾਂ ਕੋਈ ਵੀ ਕਰ ਸਕਦਾ, ਪਤਾ ਤਾਂ ਤਦ ਚੱਲਦਾ। ਇਸੇ ਵਾਸਤੇ ਮੈਂ ਕਹਿਣਾ ਚਾਹਵਾਂ ਵੀ ਤੁਹਾਡਾ ਇੰਨਾ ਹਾਲੀ ਕਿਰਦਾਰ ਨਹੀਂ ਕਿ ਵੀ ਤੁਸੀਂ ਕੀ ਕਹਿੰਦੇ ਨੇ ਰਾਮ ਨੂੰ ਲਿਆਓ ਜਾਂ ਕਿਸੇ ਹੋਰ ਨੂੰ ਲਿਆਓ ਅਤੇ ਤੁਸੀਂ ਆਪਣੀ ਜਿਹੜੀ ਰੋਜ਼ੀ ਰੋਟੀ ਹੈ, ਦੁਕਾਨਦਾਰ ਹੈ ਉਹ ਆਪਣਾ ਸਮਾਨ ਵੇਚਦਾ, ਉਹ ਐਂ ਨਹੀਂ ਕਹਿੰਦਾ ਮੈਂ ਤਾਂ ਫਿਰ ਮੇਤੋਂ ਲਗਾਵਾਂਗਾ, ਤੂੰ ਸਾਈਕਲ ਚਲਾਇਆ ਕਰ, ਤੇਰਾ ਪੇਟ ਵੀ ਕੱਟੂਗਾ। ਔਰ ਦੂਜਾ ਕੀ ਕਹਿੰਦੇ ਨੇ, ਕਿਉਂਕਿ ਤੇਲ ਆਉਂਦਾ ਸਾਰਾ ਮੁਸਲਮਾਨੀ ਕੰਟਰੀਆਂ ਤੋਂ, ਉਹ ਵੀ ਨਾ ਲਓ। ਕਈ ਚੀਜ਼ਾਂ ਐਸੀਆਂ ਨੇ ਜਿਹੜੀ ਅਸੀਂ ਗਲਫ ਕੰਟਰੀਜ਼ ਤੋਂ ਐਕਸਪੋਰਟ ਕਰਦੇ ਹਾਂ। ਇਹ ਅੱਜ ਸਾਡੇ ਇਹ ਇਹਨਾਂ ਲੋਕਾਂ ਕਾਰਨ ਹੀ ਜਿਹੜਾ ਹਿੰਦੂ ਧਰਮ ਹੈ ਉਹ ਆਲ ਓਵਰ ਜਿਹੜਾ ਕਹਿੰਦਾ ਨਾ ਪੂਰੇ ਵਿਸ਼ਵ ਮੇਂ ਭਗਵਾ ਫਹਿਰਾਏਂਗੇ, ਉਹ ਤੁਸੀਂ ਇੱਥੇ ਤਾਂ ਡਰੇ ਫਿਰਦੇ ਹੋ ਇੰਡੀਆ ਦੇ ਅੰਦਰ, ਅਤੇ ਭਗਵਾ ਕਿੱਥੇ ਫਹਿਰਾਓਗੇ? ਭਗਵਾ ਫਹਿਰਾਉਣ ਵਾਸਤੇ ਬੁੱਧ ਦੀ ਨੀਤੀ ਚਾਹੀਦੀ ਹੈ। ਅੱਜ ਜਿਹੜਾ ਚਾਈਨਾ ਹੋਰ ਸਾਰੀ ਜਿਹੜੀ ਕੰਟਰੀਜ਼ ਹੈਗੀਆਂ ਨੇ ਉਹ ਉੱਥੇ ਕਿਉਂ ਗਿਆ? ਕਿਉਂਕਿ ਉਹਨਾਂ ਨੇ ਸਮਾਜ ਦੇ ਅੰਦਰ ਕੁਝ ਵੰਡ ਵੰਡਾਓ ਨਹੀਂ ਕੀਤਾ, ਬੰਦੇ ਨੂੰ ਬੰਦਾ ਸਮਝਿਆ। ਅਸੀਂ ਵੀ ਬੰਦੇ ਨੂੰ ਬੰਦਾ ਸਮਝੀਏ, ਅਗਰ ਹਿੰਦੂ ਗਲਤ ਹੈ ਤਾਂ ਸਾਨੂੰ ਹਿੰਦੂ ਗਲਤ ਕਹਿਣ 'ਚ ਕੋਈ ਗੁਰੇਜ਼ ਨਹੀਂ ਹੋਣਾ ਚਾਹੀਦਾ, ਮੁਸਲਮਾਨ ਗਲਤ ਹੈ ਤਾਂ ਸਾਨੂੰ ਮੁਸਲਮਾਨ ਗਲਤ ਗੁਰੇਜ਼ ਨਹੀਂ ਹੋਣਾ ਚਾਹੀਦਾ, ਸਿੱਖ ਗਲਤ ਹੈ ਤਾਂ ਸਾਨੂੰ ਉਹ ਨਹੀਂ ਹੋਣਾ, ਕ੍ਰਿਸਚਨ ਗਲਤ ਹੈ ਤਾਂ ਉਹਨੂੰ ਸਾਨੂੰ, ਔਰ ਜਿਹੜੇ ਚੰਗੇ ਬੰਦੇ ਨੇ ਉਹਨਾਂ ਨੂੰ ਸਾਨੂੰ ਸਰਾਹਣਾ ਚਾਹੀਦਾ। ਅੱਜ ਜਿੰਨੇ ਬਾਬੇ ਨੇ ਜਿਹੜੇ ਅੰਦਰ ਨੇ, ਇਹਨਾਂ ਨੇ ਕਿੱਥੇ ਨਾ ਕਿੱਥੇ ਧਰਮ ਦਾ ਨਾਸ਼ ਕੀਤਾ ਨਾ, ਲੋਕਾਂ ਦੇ ਦਿਲ ਟੁੱਟੇ ਨੇ, ਲੋਕਾਂ ਦੇ ਦਿਲ ਟੁੱਟੇ ਨੇ, ਲੋਕਾਂ ਦਾ ਧਰਮ ਤੋਂ ਵਿਸ਼ਵਾਸ ਉੱਠਿਆ। ਇਸ ਵਾਸਤੇ ਮੇਰੀ ਇਹ ਸੋਚ ਰਹਿੰਦੀ ਹੈ, ਮੈਂ ਆਪਣੇ ਬੱਚਿਆਂ ਨੂੰ ਵੀ ਇਹੀ ਸ਼ਿਕਸ਼ਾ ਦੇਣਾ ਸੁਮਿਤ ਜੀ ਕਿ ਵੀ ਅਗਰ ਕਿਸੇ ਨੂੰ ਗੁਰੂ ਬਣਾ ਰਹੇ ਹੋ ਤਾਂ ਅੰਨੇਵਾਹ ਨਾ ਗੁਰੂ ਬਣਾਈ ਜਾਓ। ਗੁਰੂ ਉਹ ਬਣ ਸਕਦਾ ਜਿਹਦੇ ਕੋਲ ਗਿਆਨ ਹੋਵੇ, ਉਹਦੇ ਨਾਲ ਰਹੋ, ਉਹਦੇ ਨਾਲ ਵਿਚਾਰ ਵਿਮਰਸ਼ ਕਰੋ, ਉਹਨੂੰ ਆਪਣੀ ਆਤਮਾ ਸੋਪਣ ਤੋਂ ਪਹਿਲੇ ਦੇਖ ਤਾਂ ਲਓ ਕਿ ਉਹ ਉਸ ਯੋਗ ਹੈ ਕਿ ਨਹੀਂ। ਐਵੇਂ ਹੀ ਮੈਂ ਸਮਾਜ ਨੂੰ ਕਹਿੰਦਾ ਵਾਂ ਕਿ ਵੀ ਇਹ ਜਿਹੜੇ ਮਿੱਤਲ ਨੇ ਜਾਂ ਹੋਰ ਜਿਹੜੇ ਸਿੰਗਰਸ ਹੈਗੇ ਨੇ ਜਿਨ੍ਹਾਂ ਦੀ ਲਾਈਮ ਲਾਈਟ ਆ ਜਾਂਦੀ ਹੈ, ਕਿ ਉਹ ਇਸ ਯੋਗ ਹੈਗੇ ਨੇ ਕਿ ਤੁਹਾਨੂੰ ਉਹ ਪ੍ਰੋਪਰ ਉਸ ਜਗ੍ਹਾ ਦੇ ਉੱਤੇ ਲੈ ਕੇ ਜਾ ਸਕਣ। ਇੱਕ ਸ਼ਖਸ ਨੇ ਮੈਨੂੰ ਕਿਹਾ ਸੀ, ਮੈਂ ਇਹ ਗੱਲ ਕਹੀ, ਸਗੋਂ ਮੈਂ ਵੀ ਕਿਹਾ ਮੈਂ ਉਹ ਬਾਬਾ ਜੀ ਦੇ ਪ੍ਰਵਚਨ ਬੜੇ ਵਧੀਆ ਹੁੰਦੇ ਨੇ ਅਤੇ ਲੋਕ ਬੜੇ ਜਾਂਦੇ ਨੇ ਉਹਨਾਂ ਦੇ ਕੋਲ। ਉਹ ਸ਼ਖਸ ਨੇ ਜੇ ਕਿਹਾ ਜਾਵੇ ਹੈ ਵੀ ਬਹੁਤ ਜ਼ਿਆਦਾ, ਕੋਈ ਦਾਗ ਨਹੀਂ, ਕੋਈ ਕੁਛ ਨਹੀਂ। ਉਹ ਸ਼ਖਸ ਕਹਿੰਦਾ ਵੀ ਭੀੜ ਕਿੰਨੀ ਕੁ ਹੁੰਦੀ ਹੈ? ਮੈਂ ਕਿਹਾ ਬਹੁਤ ਜ਼ਿਆਦਾ ਹੁੰਦੀ ਹੈ, ਵੀ ਹੁਣ ਤਾਂ ਲੋਕ ਬਹੁਤ ਫੋਲੋਵਰ ਨੇਗੇ। ਕਹਿੰਦਾ ਜਿਹੜਾ ਕੋਈ ਚੰਗਾ ਇਸ ਤਰ੍ਹਾਂ ਦਾ ਵਿਦਵਾਨ ਹੋਊਗਾ, ਨਾ ਤੈਨੂੰ ਉਹ ਟੀ ਵੀ 'ਤੇ ਦੇਖੂਗਾ, ਨਾ ਤੈਨੂੰ ਮੋਬਾਈਲ 'ਤੇ ਦੇਖੂਗਾ, ਅਤੇ ਨਾ ਹੀ ਉਹਦੇ ਕੋਲ ਭੀੜ ਹੋਊਗੀ। ਉਹਦੇ ਕੋਲ ਵੱਧੋ ਵੱਧ ਕਹਿੰਦਾ 7-8 ਚੇਲੇ ਹੋਣਗੇ ਜਿਹੜੇ ਉਹਦੀ ਗੱਲ ਸੁਣਦੇ ਹੋਣਗੇ, ਉਹਦੇ ਵਰਗੇ ਹੋਣਗੇ। ਯਾਨੀ ਕਿ ਕਹਿਣ ਦਾ ਮਤਲਬ ਇਹ ਆ ਗਿਆ ਵੀ ਜਦੋਂ ਵੀ ਕੋਈ ਬੰਦਾ ਕਿਸੇ ਲਾਮ ਲਾਈਟ ਝੂਠਦਾ ਤਾਂ ਉਹ ਕਿਸੇ ਲੋਭ ਲਾਲਚ ਨਹੀਂ ਆਉਂਦਾ। ਅੱਜ ਤੁਹਾਨੂੰ ਤੁਸੀਂ ਸਪਿਰਚੁਅਲੀ ਵਾਲੀ ਗੱਲ ਕੀਤੀ, ਮੈਂ ਤੁਹਾਨੂੰ ਸਪਿਰਚੁਅਲੀ ਇੱਕ ਸ਼ੇਅਰ ਕੋਟ ਕਰ ਦਿੰਦਾ ਵਾਂ ਕਿ ਜਿਨ ਕੋ ਖਬਰ ਥੀ ਤੇਰੀ ਵੋ ਚੁੱਪ ਰਹੇ, ਜੋ ਬਾਂ ਖਬਰ ਹੈ ਵੋ ਰਸਤਾ ਬਤਾ ਰਹੇ ਹੈ। ਕਹਿੰਦੇ ਜਿਨ੍ਹਾਂ ਨੂੰ ਆਦਤ ਸੀ ਮੇਲਿਆਂ 'ਚ ਰਹਿਣ ਦੀ, ਉਹ ਘਰ ਛੱਡ ਕੇ ਜੰਗਲ 'ਚ ਵੀ ਮੇਲੇ ਲਗਾ ਰਹੇ ਨੇ, ਕਿਉਂਕਿ ਮੇਲਿਆਂ ਦੀ ਆਦਤ ਪਈ ਹੋਈ, ਠੀਕ ਹੈ ਜੀ। ਕਿਉਂਕਿ ਇੱਥੋਂ ਛੱਡ ਕੇ ਗਏ, ਇੱਥੇ ਉਹ ਕਾਬੂ ਨਹੀਂ ਆਉਂਦੇ ਸਨ, ਉੱਥੇ ਜਾ ਕੇ ਉਹਨੇ ਡੇਰਾ ਹੋਰ ਵਸਾ ਲਿਆ, ਠੀਕ ਹੈ। ਹੁਣ ਉੱਥੇ ਕੀ ਹੈ, ਕਈ ਡੇਰਿਆਂ ਦੇ ਅੰਦਰ ਜੀ ਉੱਥੇ ਜੀ ਫ੍ਰੀ ਲੰਗਰ ਮਿਲ ਰਿਹਾ ਜੀ, ਫ੍ਰੀ। ਰੱਬ ਦੀ ਗੱਲ ਕਿੱਥੇ ਹੋ ਰਹੀ ਹੈ? ਰੱਬ ਦੀ ਗੱਲ ਮੈਂ ਤੁਹਾਨੂੰ ਬੁੱਧ ਦਾ ਕੋਟ ਪਹਿਲਾਂ ਹੀ ਦੱਸ ਦਿੱਤਾ, ਜਿੱਥੇ ਬਹੁਤ ਜ਼ਿਆਦਾ ਭੀੜ ਹੈ ਸਮਝੋ ਮੂਰਖ ਨੇ। ਸਿਆਣਿਆਂ ਦੀ ਕਦੀ ਸੰਸਾਰ 'ਤੇ ਭੀੜ ਹੋਈ ਨਹੀਂ, ਜਿੱਥੇ ਲੱਖਾਂ ਕਰੋੜਾਂ ਦੇਖ ਲਓ ਸਮਝ ਲਓ ਕਿ ਉਹ ਗੁਰੂ ਵੀ ਮੂਰਖ ਹੈ ਔਰ ਉਹਦੇ ਚੇਲੇ ਵੀ ਮੂਰਖ ਨੇ। ਦੇਖੀਏ, ਬਿਲਕੁਲ ਗੱਲ ਇਹਨਾਂ ਦੀ ਸਹੀ ਆ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਲੈ ਕੇ ਜਦੋਂ ਗੱਲ ਕਰਦੇ ਹਾਂ ਤਾਂ ਹੈਰਾਨੀ ਹੁੰਦੀ ਆ। ਸੋਸ਼ਲ ਮੀਡੀਆ 'ਤੇ ਖੈਰ ਵਿਵਾਦ ਕੋਈ ਵੀ ਖੜਾ ਹੋ ਜਾਂਦਾ, ਹੋ ਸਕਦਾ ਸਾਡੀ ਗੱਲਬਾਤ ਨੂੰ ਲੈ ਕੇ ਬਹੁਤ ਸੋ ਲੋਕ ਨੇ ਜਿਹੜੇ ਉਹ ਸਹਿਮਤ ਹੋਣ, ਪਰ ਨਾਲ ਗੱਲ ਇਹ ਹੈ ਵੀ ਜਿਹੜਾ ਲੋਕ ਜਿਹੜੇ ਲੋਕ ਜਾਂ ਕਹੀਏ ਕਿ ਜਿਹੜੇ ਚਾਹੇ ਗਾਇਕ ਨੇਗੇ, ਕਿਉਂਕਿ ਮੈਕਸੀਮਮ ਤੌਰ 'ਤੇ ਜਿਨ੍ਹਾਂ ਨੂੰ ਅਸੀਂ ਬਾਬੇ ਸਮਝ ਲੈਂਦੇ ਹਾਂ ਕਥਾਵਾਚਕ ਹੁੰਦੇ ਨੇ,
ਨਾਲ ਗੱਲ ਇਹ ਵੀ ਹੈ ਵੀ ਹਰ ਕੋਈ ਬੰਦਾ ਹਰ ਇੱਕ ਦ੍ਰਿਸ਼ਟੀ ਦੇ ਨਾਲ ਦੇਖਦਾ। ਜਦੋਂ ਗੱਲ ਆ ਗਈ ਵੀ ਕਿਸੇ ਨੂੰ ਲੈ ਕੇ ਕਿੰਤੂ ਪਰੰਤੂ ਜਾਂ ਵੰਡਣ ਦੀ ਗੱਲ ਆ ਗਈ, ਮਾਨਵਤਾ ਦਾ ਸੰਦੇਸ਼ ਸਾਡੇ ਸਾਰੇ ਜੇ ਕਹੀਏ ਕਿ ਸਾਰੇ ਧਰਮਾਂ ਦੇ ਵਿੱਚ ਅਤੇ ਸਾਰੇ ਗੁਰੂ ਦਿੰਦੇ ਨਜ਼ਰ ਆਏ ਨੇ, ਤਾਂ ਜਦੋਂ ਅਸੀਂ ਉਹਨੂੰ ਉਲਟ ਕੇ ਆਪਦੇ ਪਾਸੋਂ ਕੋਈ ਚੀਜ਼ ਸ਼ੁਰੂ ਕਰਦੇ ਹਾਂ ਤਾਂ ਫਿਰ ਉਹ ਚੀਜ਼ ਨੁਕਸਾਨ ਹੀ ਕਰੂ, ਫਦੇ ਫਾਇਦਾ ਨਹੀਂ। ਹੁਣ ਗੱਲ ਰਹੀ ਇਸ ਪੂਰੇ ਮਸਲੇ ਨੂੰ ਲੈ ਕੇ ਜਿਸ ਤਰ੍ਹਾਂ ਦੇ ਨਾਲ ਤੁਹਾਨੂੰ ਖੈਰ ਜਾਣੂ ਹੀ ਹੋ ਕਿ ਤੁਸੀਂ ਕੀ ਸਮਝਦੇ ਹੋ ਵੀ ਜਿਹੜਾ ਇਸ ਤਰ੍ਹਾਂ ਦੇ ਨਾਲ ਕਿਸੇ ਦੀ ਧਰਮ ਜਾਤੀ ਨੂੰ ਖੜਾ ਕਰਕੇ ਅਸੀਂ ਕਹੀਏ ਕਿ ਕੋਈ ਬੰਦਾ ਰੱਬ ਦਾ ਨਾਂ ਨਹੀਂ ਲੈ ਸਕਦਾ ਤਾਂ ਕੀ ਉਹ ਸਹੀ ਆ? ਵੀਡੀਓ ਜਰਨਲਿਸਟ ਅਮਨ ਦੇ ਨਾਲ ਸੁਮਿਤ ਸਿੰਘ ਰੋਜ਼ਾਨਾ ਸੁਖ ਸੈਨ ਟੀਵੀ ਚੰਡੀਗੜ੍ਹ।